नाज़रीन, हमारे माशरे की बड़ी बदनसीबियों में से एक बदनसीबी औलाद नरीना के हसूल के लिए बिला वजह तड़पना भी है। कुछ लोग इसको अपनी ज़िंदगी का बड़ा गम सिर्फ इसलिए बना लेते हैं कि जायदाद के हसूल का लालच उन्हें सताता रहता है। आइए आपको इसी पर मुश्तमिल अपना आज का स्किट दिखाते हैं। मैं तो कहनी है दूजा विआह कर ला, मैनू अपने पोतिया पोते चाहिए। जो नहीं ये बच्चों औलाद होंगी तो मान ला मेरी गल पोते, दूजी वाली सेरा बन ला, फिर की होया, इनू भी असं सुख न रखांगे घर च। माँ जी, ये तो अल्लाह का काम है, मेरा की कसूर है? कसूर तो साडा साडा कसूर है। साडा लोग वाली वार से पैदा होवे, 15 मरबे कितने ले जाने सी है। जनेर पोते औलाद होंगी है रास, अगर दो तेरे पोतरे होंगे प्रॉफिट, जब बंद मुनाफा ही ना हो तो हत्ती कानू पानी है। मेरा भी दिल करता इस घर से मेरे दोते पोते फिरते हो, मैनू दादी दादी कह, पर कितो है। गल सही कर दी है तू है। लेकिन मैं ये नहीं चाहता है कि मेरी भाणजी ते सौंकण हो रहा है। समझ लगी कि नहीं? साढ़े खानदान की यह रीत नहीं हैगी भी असी विआह करके दोबारा विआह करके सौंकण घर च लियाइए। और तेनू पता नहीं ये लड़ाइया जड़िया ना ये बड़ी दूर तक चल जांदियां आ। गल मैं सही भी करनी तो मैं ना एग्री भी नहीं करता। औंतरा सारी जिंदगी अपन मर्जियां कीतियां। मैं कहती सी जनेद, मैं कहती सी इहदा मुंडा नहीं विआहना, नहीं मेरी गल मन्नी। मां जी छड्ड दिओ, जरूर दूसरी शादी करनी है। चंगा भला अल्लाह ताला ने सानू अपना घर दिता, मुरब्बे दिते ने, सानू होर की चाहिए? मुरब्बे खाने वाले नहीं दिते, मुरब्बे किन्ने खाने औंतरिया। और चल बस कर दिया कर, गल पता गल तू सही कर दी आ। समझ लगी कि भी इन्नी जायदाद आ, इन्नियां साडियां प्रॉपर्टियां आ, आखिर किसे बच्चे दे नां ही लाउणियां कि नहीं? तां मैं कहनी भला लोका। लेकिन मैं ये कहना भी हुण असीं अपनी भाणजी ते सौकल लियांदे चंगे नहीं लगदे। कादी मन्नी तू मेरी, कादी मन्नी तू मेरी? और शायद इस उम्रे ना मारिया कर, जे ये हड्डी टुट गई हुण जोड़ी मिली हैगी। माँ जी चलो छड़ दिओ, तुसीं इस गल दी उस बेचारी दा की कसूर? ते अल्लाह दे काम ने औलाद उन्हें देनी है, ते होनी होएगी ते हो जाएगी। वे भौंकना उंतरिया झंडुआ थले लगा बुढ़ी दे, मेरे सारे अरमाना ते पानी फेरता। मेरा भी दिल करदा सी मेरे पोतियां पोते मेरी खिदमत करन, मैनू मंजी ना पाता, बस जुड़ जा मई मंजी ना जुड़ जा। माँ जी कोई ऐसी गल नहीं है, अल्लाह ने तुहानू जिंदगी से दित्ती है, तुसीं माशाल्लाह टुरो फिरोगे। हां मैं लेके फिरांगा बाहर, मैं बड़ा फेर लिया तेरे नाल। मैंने पोता चाहिए। शहरो जिदा तू खगदी आ, तेनू सीरप चाहिए, तेनू हया चाहिए, बुढ़ी नू हुजता करना हुजता करना बुढ़ी नू। कहदी तू सही आ शहरो? अच्छा मैं सही कहनी आ? हां कहदी तू सही आ? सही कहनी आ? बस सही कहनी आ? एडी टेक्निकल औरत साडे पूरे खालदान चली हैगी। कसूर तो चुप बैठी है तू थले लगा उतरा चंडुआ, तेनु तवीज पिया पिया मैं चुप कराता। मैं तेरी मां नहीं, ओए तेरी मां हूं। अच्छा तो गल सही कर दी है। ओए अब्बा ये गल सही नहीं है, ये गलत कर दी है गल। मैं इन क्या आया भी बुल्ढे दा ब्याह जेड़ा ना ए जद राजी नहीं देख पुत घर तू बसौड़ा कैसी बसौड़ा जद छोटा तू ही नहीं बसौड़ा ते ए ए कौन हुंदी तेरा ब्याह करन वाली? मेरी सुन ला यार, तू सही कहंदी मेरी सुन ला यार, तू सही कहंदी जा अब बुढ़िया। हां जी इत्थे आ जा पुत। क्यों? ए जदों हाकी पसा लेंदी है ना उदों इहदा कूटल दा मूड बढ़दा आ। ओ किस तरह? समझ लगी कि जदों तीसरी बारी हाकी पसाउंदी है ना उदों थप्पड़ मारदी है। इत्थे आ जा मेरा पुत। नहीं मारदी। ले चल साहब छोटी जी गल करा, छोटा मुंह ते वड्डी गल आ। जदों छोटा मुंह ते वड्डी गल, वड्डी गल क्यों करदा उठिया? दस यादव गल सही करदी है। केड़ी गल? सही कर दी है। जिथे आ सेरू ले हुंदा उथे किदा उठदी है? मैं ते इंज उठदी नहीं सी जनेद, इंज मेरी मां ने बुलाउणा मैं इंज उठ जाणा, मेरे प्यो ने बुलाउणा मैं इंज उठ जाणा। जदों जनेद साहब मैं उठाउणा ना उदों हाकी इत्थे बसा गए ना तब्बू इत्थे लै आउंदी है। मैनू इंज लगदा थप्पड़ मारन लगी है। नहीं बाकी चौधराणी होनी कहिंदे ठीक ने, ओह सियाणे कहिंदे ना ओह गहना लूणा जिहड़ा कन्नां नूं खावे। अज जदों दा बीबी हुरां ने पैर रखे आ चौधराणी जी, 15 मरबे बंजर हो गए, कुछ नहीं उगण दिया उहनां ते। मैं तेरे सदके जावां, अग्गे मूंह कर, तू एवी कही जाना मूंह छोटा ते गल वड्डी, वी तेरा ते मूंह वी वड्डा उंतरिया। एडी सोहणी तू गल कीती जिदा तेरा मूंह इहदे विच बिल्ली को बच्चे दवा।
मैनू पता हुंदा इहने आ गल करनी है ना ते मैं इहदा मूंह तोड़ के रख देणा सी। चोई साहब आ कार च ना किल किल जड़ी ना रिजक मुका दिंदी है। ਇਹ ਚੁਦਰਾਣੀ ਹੁਣੀ ਕਹਿੰਦੇ ਸਹੀ ਹੈ ਕਿ ਦੂਜਾ ਵਿਆਹ ਕਰਦੇ ਹੋ ਮੁੰਡੇ ਦਾ ਉਹ ਲੋਕਾਂ ਵੀ ਤੇ ਕੀਤੇ ਹੀ ਹੋਏ ਨੇ ਦੋ ਦੋ ਵਿਆਹ। ਕਦੀ ਇਹ ਵੀ ਤਾਂ ਸੁਣਿਆ ਨਾ ਵੀ ਚੌਧਰੀ ਨੇ ਆਪਣਾ ਕੰਮ ਹੀ ਮਾਰ ਦਿੱਤਾ ਹੈ। ਤੁਹਾਡੇ ਘਰ ਦਾ ਮਸਲਾ ਜੀ ਮੈਨੂੰ ਕੀ। ਦੇਖੋ ਤੁਹਾਡੀ ਮਾਂ ਹਰ ਵੇਲੇ ਮੇਰੇ ਖਿਲਾਫ ਗੱਲਾਂ ਕਰਦੀ ਰਹਿੰਦੀ, ਮੈਂ ਵੀ ਕਿਸੇ ਦੀ ਧੀ ਹਾਂ, ਮੇਰੇ 'ਚ ਵੀ ਦਿਲ ਹੈ। ਜਦੋਂ ਸਵੇਰ ਉੱਠਦੀ ਹਾਂ ਤੇ ਨਾਲ ਹੀ ਮਾਂ ਜੀ ਸ਼ੁਰੂ ਹੋ ਜਾਂਦੇ ਨੇ, ਔਲਾਦ ਨਹੀਂ ਹੈ, ਪੋਤਾ ਪੁੱਤ ਨਹੀਂ, ਇਹਦੀ ਸ਼ਾਦੀ ਕਰਵਾਓ। ਮੇਰੀ ਕੋਈ ਸਾਸ ਫੀਲਿੰਗ ਹੈ ਕਿ ਨਹੀਂ? ਮਾਂ ਪਿਓ ਕਹਿੰਦੇ ਸੀ ਇੰਜ ਉੱਠਦੀ ਇੰਜ ਉੱਠਦੀ, ਪੋਤੇ ਪੋਤੇ ਦੇ ਬਹਾਨੇ ਤੇ ਮੰਜੀ ਤੇ ਲੰਮੀ ਪੈ ਗਈ। ਕੋਈ ਨਹੀਂ, ਸਿਆਣੀ ਔਰਤ ਕੀ ਹੋ ਗਿਆ, ਮਾਵਾਂ ਇਸ ਤਰ੍ਹਾਂ ਕਹਿੰਦੀਆਂ ਹੁੰਦੀਆਂ ਨੇ। ਮਾਵਾਂ ਦੀ ਗੱਲ ਦਾ ਗੁੱਸਾ ਨਹੀਂ ਕਰੀਦਾ ਹੁੰਦਾ, ਨਾਲੇ ਜਦੋਂ ਮਾਂ ਬੋਲੇ ਨਾ ਸਮਝਿਆ ਕਰੋ ਕਿ ਮਾਂ ਕਿਸੇ ਦੇ ਭਲਿਆ ਸੇ ਕਰਦੀ ਪਈ ਹੈ, ਮਾਂ ਦੇ ਦਿਲ 'ਚ ਕੁਛ ਨਹੀਂ ਹੁੰਦਾ। ਤੁਹਾਡੀ ਮਾਂ ਦੇ ਦਿਲ 'ਚ ਮੇਰੇ ਵਾਸਤੇ ਬੜਾ ਹੀ ਜ਼ਹਿਰ ਹੈ। ਇਹ ਕਹਿੰਦੀ ਤੂੰ ਸਹੀ ਆ। ਕੀ ਕਹਿੰਦੀ ਆ? ਹਾਂ ਸ਼ਾਇਦ ਤੂੰ ਸਹੀ ਕਹਿੰਦੀ ਆ, ਤੂੰ ਸਹੀ ਕਹਿੰਦੀ ਆ, ਮੈਂ ਹੀ ਗਲਤ ਆ। ਤੂੰ ਹੀ ਗਲਤ ਆ, ਇਹ ਹੀ ਤੂੰ ਪਹਿਲੇ ਦਿਨ ਮੰਨਿਆ ਹੁੰਦਾ, ਅੱਜ ਘਰ 'ਚ ਨੌਬਤ ਨਾ ਆਉਂਦੀ। ਅੰਮਾ ਜੀ ਬਸ ਕਰ ਦਿਓ ਨਾ, ਖੁਦਾ ਦੇ ਵਾਸਤੇ ਜੇ ਕਿਲਕਲ ਨੂੰ ਬੰਦ ਕਰ ਦਿਓ। ਵੇ ਰਮਜਾਨ ਮੇਰੀ ਗੱਲ ਸੁਣ ਲੈ, ਹੁਣ ਹੱਥ 'ਚ ਤੇਰੇ ਫੈਸਲਾ। ਕਿਹੜਾ ਮਾਂ ਜੀ? ਜਾਂ ਵਿਆਹ ਕਰ ਲੈ ਜਾਂ ਮੇਰੀ ਮਰੀ ਦਾ ਮੂੰਹ ਵੇਖ ਲੈ। ਉਹ ਮਰਨ ਮੇਰੀ ਭੈਣ ਦੇ ਦੁਸ਼ਮਣ। ਆ ਖਬਰਦਾਰ, ਮੈਨੂੰ ਬਦਦੁਆ ਦਿੱਤੀ ਤਾ। ਹਾਏ ਹਾਏ ਹਾਏ, ਵੇ ਤੂੰ ਦੁਸ਼ਮਣ ਆ ਮੇਰਾ। ਕਹਿੰਦੀ ਤੂੰ ਸਹੀ ਆ। ਵੇ ਤੇਰਾ ਖਾਨਾ ਖਰਾਬ ਆ ਉਤਰਿਆ। ਵੇ ਤੇਰਾ ਕਾ ਵੇ ਫੜੀ ਮੈਨੂੰ। ਹੋਰ ਲੋਕੀ ਤੇਰੇ ਦੁਸ਼ਮਣ ਆ ਸ਼ੈਦੋ, ਲੋਕੀ ਤੇਰੇ ਦੁਸ਼ਮਣ ਆ। ਉਹ ਭੈਣ ਤੇਰੇ ਦੁਸ਼ਮਣ ਬਾ ਭਰਦੇ ਆ, ਤੇਰੇ ਭਰਦੇ ਬਾ ਦੁਸ਼ਮਣ। ਅੱਬਾ ਜੀ ਬਸ ਕਰ ਦਿਓ। ਉਹ ਚੁੱਪ ਕਰੋ ਮੁੰਡਿਆ, ਮੈਂ ਆਪਣੀ ਭੈਣ ਦੇ ਹੁਕਮ ਦੇ ਮੁਤਾਬਕ ਅੱਛੇ ਘਰਾਨੇ ਦੀ ਕੁੜੀ ਨਾਲ ਲੈ ਕੇ ਆਇਆ। ਮਾਮਾ ਜੀ ਕਿੱਥੇ ਰਿਸ਼ਤਾ? ਕਿਉਂ ਲੈ ਕੇ ਆਇਆ ਰਿਸ਼ਤਾ? ਤੁਹਾਨੂੰ ਕੋਈ ਪਤਾ ਨਹੀਂ ਲੱਗਦਾ ਪਿਆ, ਮਤਲਬ ਕਿਸੇ ਦੀ ਧੀ ਦੇ ਉੱਤੇ ਤੁਸੀਂ ਸੌਖਣ ਲੈ ਕੇ ਆ ਰਹੇ ਹੋ? ਚੁੱਪ ਕਰੋ ਮੁੰਡਿਆ, ਚੁੱਪ ਨਾ ਬਹਿ ਜਾ। ਬਸ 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 ਮਾਂ ਜੀ ਬਸ, ਬਹੁਤ ਹੋ ਗਈ ਹੈ, ਮੈਂ ਇਸ ਤੋਂ ਜ਼ਿਆਦਾ ਜ਼ੁਲਮ ਨਹੀਂ ਹੋਣ ਦਿਆਂਗਾ ਇਸ ਘਰ 'ਚ। ਕੀ ਚੁੱਪ ਕਰਾਂ ਮੈਂ ਮਾਂ? ਚੁੱਪ ਕਰ, ਥੱਲੇ ਹੋ। ਹਾਂਜੀ ਉਤਰਿਆ। ਮਾਂ ਜੀ ਮੈਨੂੰ ਕਿਉਂ ਮਾਰੀ ਜਾਂਡ? ਉੱਥੇ ਤੱਕ ਹੱਥ ਨਹੀਂ ਜਾਣ ਡਿਆ ਮੇਰਾ, ਮੈਂ ਵੀ ਤੇ ਆਪਣਾ ਪ੍ਰੈਸ਼ਰ ਰਿਲੀਜ਼ ਕਰਨਾ। ਲਿਆਕਤ ਇਧਰ ਆ ਮੇਰਾ ਭਰਾ। ਮਾਂ ਬੇਗਾਂ ਪਕਾਉਣ ਵਾਲਾ ਲਿਆਕਤ। ਚੁੱਪ ਕਰਕੇ ਬਹਿ ਜਾ ਮੁੰਡਿਆ, ਸਦਕੇ ਜਾਵਾ ਲਿਆਕਤ। ਆ ਭੈਣ ਮੇਰੀ, ਇਹ ਹੁਣ ਜਿਹੜਾ ਮੈਂ ਰਿਸ਼ਤਾ ਲੈ ਕੇ ਆਇਆ ਨਾ, ਕੁੜੀ ਬੜੀ ਚੰਗੀ ਆ। ਹਾਏ ਸ਼ਰੀਫ ਖਾਨਦਾਨ ਦੀ ਹੁਣੀ ਆ। ਤੇਰੇ ਪੈਰ ਧੋ ਧੋ ਪੀਉ। ਹਾਂ ਨਾ ਵੇ ਪੁੱਤ, ਮੈਂ ਐਡੀ ਜ਼ਾਲਮ ਨਹੀਂ, ਮੈਂ ਇਹਨੂੰ ਪੈਰ ਧੋ ਧੋ ਕੇ ਨਹੀਂ ਪਿਆਉਣੇ। ਸਾਰੀ ਜ਼ਿੰਦਗੀ ਤੇਰੇ ਅੱਗੇ ਧੌਣ ਨਹੀਂ ਚੁੱਕੇਗੀ ਭੈਣ ਮੇਰੀਏ। ਧੌਣ ਨਹੀਂ ਚੁੱਕੇਗੀ, ਕੁੱਬੀ ਤੇ ਨਹੀਂ ਲੈਣ ਦੀ। ਉਹ ਨਹੀਂ ਭੈਣ ਮੇਰੀਏ, ਸੋਹਣੀ ਸਿੰਜਕੜੀ ਤੇਰੇ ਸਿਰ 'ਚ ਤੇਲ ਪਾਉ। ਹਾਂ ਉਹ ਤੇਲ ਪਾਉਗੀ, ਅੱਗੋਂ ਲਾਏਗੀ। ਮਾਮਾ ਜੀ ਤੁਸੀਂ ਵੀ ਬਲਦੀ ਤੇ ਆ ਕੇ ਹੋਰ ਤੇਲ ਪਾ ਦਿੱਤਾ ਜੇ। ਜੋ ਮੇਰੀ ਭੈਣ ਨੇ ਕਹਿਤਾ ਸੋ ਕਹਿਤਾ, ਮੈਂ ਕੁੜੀ ਲੈ ਕੇ ਆਇਆ, ਮੁੰਡੇ ਦਾ ਨਿਕਾਹ ਫੌਰਨ ਕਰ। ਮਾਮਾ ਜੀ ਮੈਂ ਇਸ ਘਰ 'ਚ ਵਿਆਹ ਨਹੀਂ ਕਰਨਾ। ਤੇ ਕਿੱਥੇ ਕਰਨਾ ਹੈ? ਮੈਂ ਕਿਧਰੇ ਵੀ ਨਹੀਂ ਕਰਨਾ, ਇਸ ਘਰ ਦੇ ਵਿੱਚ ਕੋਈ ਰਿਸ਼ਤਾ ਨਹੀਂ ਆਏਗਾ। ਮੈਂ ਆਪਣੀ ਬੀਵੀ ਨਾਲ ਬੜੀ ਮੁਹੱਬਤ ਕਰਨਾ ਔਰ ਮੈਂ ਤੇ ਕੁਸੌਕਣ ਬਰਦਾਸ਼ਤ ਨਹੀਂ ਕਰਾਂਗਾ। ਚੁੱਪ ਕਰ ਮੁੰਡਾ, ਔਲਾਦ ਹੁੰਦੀ ਨਹੀਂ ਹੁੰਦੀ, ਨਾ ਹੋਵੇ ਵੱਡਿਆਂ ਦੇ ਅੱਗੇ ਬੋਲ ਲੈ। ਮੈਨੂੰ ਬੋਲਣਾ ਪਏਗਾ, ਅੱਜ ਤੇਰਾ ਵਿਆਹ ਹੋ ਕੇ ਜਾਵੂ। ਮੈਂ ਦੇਖਣਾ ਕੌਣ ਮੇਰਾ ਵਿਆਹ ਕਰਦਾ, ਇੱਥੇ ਭਾਵੇਂ ਮੇਰੇ ਟੋਟੇ ਕਰ ਦਿਓ, ਮੈਂ ਸ਼ਾਦੀ ਨਹੀਂ ਕਰਾਂਗਾ। ਜਾ ਅੱਜ ਮੈਨੂੰ ਨਾ ਤੇਰੇ ਵਿੱਚੋਂ ਨਾ ਵਿਆਹ ਨਜ਼ਰ ਆਇਆ। ਅੱਬਾ ਜੀ ਮੈਂ ਵੀ ਏਦਾਂ ਹੀ ਇੱਦ ਕਿਹਾ ਸੀ ਮੈਂ ਨਹੀਂ ਕਰਦਾ, ਮੈਂ ਵੀ ਏਦਾਂ ਹੀ ਕਹਿੰਦਾ। ਇੱਥੇ ਚੁੱਪ ਕਰਕੇ ਬਹਿ ਜਾ ਮੁੰਡਿਆ, ਮੈਂ ਕੁੜੀ ਲੈ ਕੇ ਆਉਣ ਲੱਗਾ। ਚੋਰੀ ਜੀ ਅਸੀਂ ਕਿਹੜਾ ਚੁਦਰਾਣੀ ਨੂੰ ਰਨ ਛੱਡਣ ਲੱਗੇ ਆ, ਇਸ ਘਰ 'ਚ ਅੱਗੇ ਵੀ ਮੁਲਾਜ਼ਮਾਂ ਦਾ ਘਾਟਾ ਹੀ ਆ। ਚਲੋ ਹਾਂਡੀ ਰੋਟੀ ਕਰੀ ਜਾਏਗੀ। ਓਏ ਬਸ ਕਰ, ਹਾਂਡੀ ਰੋਟੀ ਦਿਆ ਬੱਚਿਆ, ਮੈਂ ਸਭ ਤੋਂ ਪਹਿਲਾਂ ਤੈਨੂੰ ਛੁੱਟੀ ਕਰਾਣੀ ਇਸ ਘਰ 'ਚ। ਹੀਰਾਣੀ ਆ ਜਾ ਆ ਜਾ, ਮੈਂ ਸਦਕੇ ਜਾਵਾਂ। ਜ਼ੁਲਮ ਕਰਦੇ ਪਏ ਤੁਸੀਂ ਕਿਸੇ ਤੇ? ਅੱਛਾ ਇਹਦਾ ਹਿਸਾਬ ਦੇਣਾ ਪੈਣਾ ਜੇ, ਜ਼ਮੀਨ ਕੰਬ ਜਾਣੀ, ਅਸਮਾਨ ਕੰਬ ਜਾਣਾ। ਮੈਂ ਦੰਦਾ ਸਮਾਂ ਜੀ। ਅਸਲਾਮ ਅਲੈਕੁਮ ਜੀ। ਵਾਲੇਕੁਮ ਸਲਾਮ। ਕਿੱਥੇ ਚੱਲਿਆ ਹੈ, ਕਿੱਥੇ ਚੱਲਿਆ? ਹੁਣ ਤੱਕ ਮੈਂ ਨਾ ਇਸ਼ਕ ਮੁਹੱਬਤ ਦੇ ਵਾਅਦੇ ਕਰ ਰਿਹਾ ਸੀ, ਭੁੱਲ ਗਿਆ ਮੈਨੂੰ। ਇਹਦੇ 'ਚ ਮੈਨੂੰ ਜੁੜਵਾ ਚਾਹੀਦਾ, ਜੁੜਵਾ ਜੁੜਵਾ ਦੋ ਪੁੱਤ। ਮਾਂ ਜੀ ਪਤਾ ਮੈਂ ਵੱਡਿਆ ਕੇ ਨਹੀਂ ਬੋਲ ਸਕਦਾ। ਹਾਂ ਕਰ ਦਿਓ ਦੂਜਾ ਵਿਆਹ। ਹਾਂ ਮੇਰਾ ਪੁੱਤ ਕਿਹੜੀ ਕਿਆਮਤ ਆ ਜਾਏਗੀ। ਦੂਸਰਾ ਕਰਦੇ ਕੋਈ ਵਿਆਹ ਨਹੀਂ ਕਰਨਾ ਹੈਗਾ, ਇਹ ਤੇਰੇ ਪਿਓ ਦਾ ਫੈਸਲਾ ਆ। ਅਸੀਂ ਸਾਡੇ ਖਾਲਦਾਨ ਦੇ ਵਿੱਚ ਕਿਸੇ ਨੇ ਵੀ ਦੋ ਵਿਆਹ ਨਹੀਂ ਕੀਤੇ। ਅੰਮਾ ਮੇਰਾ ਦੂਜਾ ਵਿਆਹ ਕਰਨਾ ਕਰਨਾ ਕਹਿੰਦੀ ਤਾਂ ਸਹੀ ਆ। ਅੱਗੇ ਨਾ ਬੋਲੀਏ ਆਪਾਂ, ਹੁਣ ਇੱਥੇ ਗੱਲ ਨਾ ਕਰੀਏ। ਰੋਈ ਨਾ ਕੁੜੀਏ, ਅੱਜ ਸ਼ਗਨਾਂ ਦਾ ਵੇਲਾ, ਮੇਰੇ ਮੁੰਡੇ ਦਾ ਨਿਕਾਹ ਆ। ਹੈ ਕੁੜੀਏ, ਇਸ ਘਰ ਦੇ ਕੁਛ ਅਸੂਲ ਆ। ਮਾਂ ਜੀ ਮੈਨੂੰ ਸਾਰਾ ਪਤਾ ਹੈ, ਤੁਸੀਂ ਬੇਫਿਕਰ ਹੋ ਜਾਓ, ਮੈਂ ਤੁਹਾਡੀ ਖਿਦਮਤ ਕਰਾਂਗੀ, ਮੈਂ ਤੁਹਾਡੇ ਪੈਰਾਂ ਥੱਲੇ ਕਲੀਨ ਵਿਛਾ ਦਾਂਗੀ। ਅੱਜ ਤੋਂ ਬਾਅਦ ਸਾਰੇ ਨੌਕਰਾਂ ਦੀ ਛੁੱਟੀ, ਮੈਂ ਇੱਕ ਮਿਸਾਲੀ ਨੂੰਹ ਬਣ ਕੇ ਵਿਖਾਵਾਂਗੀ। ਹਾਂ ਤੇਰੇ ਸਦਕੇ ਜਾਵਾਂ ਭਾਗਾਂ ਵਾਲੀ ਧੀ, ਹਾਂ ਚੰਗੇ ਖਾਨਦਾਨ ਦੀ, ਹਾਂ ਸੋਹਣੀ ਕੁੜੀ ਆ ਗਈ, ਹਾਂ ਮੇਰੇ ਘਰ 'ਚ ਸ਼ਗਨ ਹੋ ਗਿਆ ਪੂਰੇ। ਮਾਂ ਜੀ ਚੁੱਪ ਕਰ ਜਾ। ਹਾਂ ਇੱਧਰੋਂ ਹੁਣ ਮੇਰੇ ਦੋਤੀਆਂ ਪੋਤੇ ਫਿਰਨਗੇ, ਇੱਧਰੋਂ ਆ ਕੇ ਦਾਦੀ, ਇੱਧਰੋਂ ਦਾਦੀ ਦਾਦੀ। ਇਹ ਸ਼ਾਦੀ ਨਹੀਂ ਹੋ ਸਕਦੀ ਕਿਉਂਕਿ ਇਸ ਘਰ ਦੇ ਵਿੱਚ ਫੌਤਗੀ ਹੋ ਗਈ ਆ।
ते लड़ाई जिंदगी वास्ते खत्म हो गई। अब्बा मां मर गई है। बस कहती सही सी।